हाँ जी दोस्तों, स्वागत है तुहाडा सवेर दीआं मुख खबरां दे विच। आओ लड़ीवार गल करदे आं पंजाब ते दुनिया दीआं मुख वड्डीआं खबरां दी। वीडियो शुरू करन तों पहलां लाइक ते शेयर जरूर कर दिओ ते साडे नाल जुड़े रहण लई चैनल नूं सबसक्राइब कर लो। अज दी पहली वड्डी खबर, डेयरी धंदे नाल जुड़े किसानां लई खुशखबरी, केंद्र वल्लों वड्डा ऐलान। तां दोस्तों, सरकार दुद्ध उत्पादन कंपनियां अते दुद्ध यूनियन नाल जुड़े 150 करोड़ किसानां नूं किसान क्रैडिट कार्ड देण दी योजना बनाई बैठी है। इन्हां किसानां नूं 2 महीने पहलां जून तों लै के 31 जुलाई तक विशेष अभियान चला के किसान क्रैडिट कार्ड वंडे जाणगे। केंद्रीय पशु पालन मंत्रालय के वित्त मंत्री ने कहा कि मिल के सारे मिल्क फैडरेशन अते मिल्क यूनियन लई किसान क्रैडिट कार्ड दीआं अर्जियां दे फॉर्मेट जारी किए जाणगे। यह अभियान मिशन मोड तहत चलाया जाएगा। अगली खबर, देश का नाम बदलने की कोशिश नूं झटका, सुप्रीम कोर्ट ने सुनवाई तो किया इनकार। तो दोस्तों, सुप्रीम कोर्ट ने देश के अधिकारत नाम नूं भारत रखण की मंग ते विचार करन नूं इनकार कर दिता। अदालत ने पटीशनर नूं कहा कि अजिहे नीतिगत फैसले लैना अदालत का कम नहीं। नमो नां दे पटीशनकर्ता ने अंग्रेजां दे रखे नाम भारत का इस्तेमाल हुण बंद कर देना चाहीदा। पटीशनर ने कहा सी कि हुण समां आ गया कि देश का नाँ इंडिया दैट इज़ भारत नहीं सगों सिर्फ भारत रख्या जाना चाहीदा। अगली खबर, जून महीने लगनगियां सिनेमाघरां दे विच रौनकां। तो दोस्तों, कोरोना वायरस महामारी कारण लगे लॉकडाउन का सिनेमा जगत से भी प्रभाव पिया। अजिहे दे विच सूचना ते प्रशासन मंत्री प्रकाश जावड़ेकर ने कहा कि जून महीने च कोरोना की स्थिति देखने मगरों सिनेमाघरों नूं खोलण ते विचार किया जाएगा। अगली खबर, पंजाब सरकार वल्लों सूबे के किसानों नूं वड्डी राहत, 1.30 लाख किसानों नूं मिलेगा फायदा। तो दोस्तों, लॉकडाउन दौरान जिथे हर खेत्र प्रभावित होया उत्थे ही किसानों की आर्थिक हालात डामाडोल भी हुई है। सब तो ज़्यादा असर छोटे किसानों पर पिया, खास करके जिन्हों को 5 एकड़ तो घट जमीन है। इसलिए पंजाब सरकार हुण 1.30 लाख किसानों सहकारी ते कारपोरेट बैंकों लए करजे के ब्याज में माफ़ी करेगी। अगली खबर, 11वीं ते 12वीं के विद्यार्थी भी घर बैठे कर सकनगे पढ़ाई। तो दोस्तों, कोरोना इन्फेक्शन के खतरे को देखद स्कूलों के छेती खुलन दो खदशे विचाले मुख्य वसीला विकास मंत्री ने कहा कि 11वीं ते 12वीं के विद्यार्थियों लई बदलवां कैलेंडर जारी कर दिता गया। इसे तहत हुण उह घर बैठे ही योजनाबद्ध तरीके नाल पढ़ाई कर सकनगे। इन्हां च विद्यार्थियों ते अध्यापक दोवां दी सहूलत का पूरा ध्यान रख्या गया। अगली खबर, कबड्डी खिडारी अरविंद पलवान के मामले की जाँच जारी, कैप्टन अमरिंदर सिंह। ਤਾਂ ਦੋਸਤੋ, ਕਬੱਡੀ ਖਿਡਾਰੀ ਦੇ ਪਰਿਵਾਰ ਦੀ ਮਦਦ ਕਰਨ ਸੰਬੰਧੀ ਚਿੱਠੀ ਦੇ ਜਵਾਬ 'ਚ ਮੁੱਖ ਮੰਤਰੀ ਨੇ ਆਖਿਆ ਕਿ ਉਹ ਰਵਿੰਦਰਜੀਤ ਸਿੰਘ ਜੋ ਸੜਕ ਹਾਦਸੇ 'ਚ ਜ਼ਖਮੀ ਹੋਏ ਕਬੱਡੀ ਖਿਡਾਰੀ ਪ੍ਰਦੀਪ ਸਿੰਘ ਦੇ ਮਾਮਲੇ ਦੀ ਰਿਪੋਰਟ ਮੰਗਵਾ ਰਹੇ ਨੇ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਰਾਣਾ ਗੁਰਜੀਤ ਸਿੰਘ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਭਲਵਾਨ ਅਮਰਿੰਦਰ ਸਿੰਘ ਦੇ ਕਤਲ ਦੇ ਮਾਮਲੇ ਦੀ ਜਾਂਚ ਅਜੇ ਜਾਰੀ ਹੈ। ਅਗਲੀ ਖਬਰ, ਹੁਣ ਬੇਘਰਿਆਂ ਨੂੰ ਪੰਚਾਇਤੀ ਜ਼ਮੀਨਾਂ ਵਿੱਚੋਂ ਵੀ ਮਿਲਣਗੇ ਪਲਾਟ। ਤਾਂ ਦੋਸਤੋ, ਪੰਚਾਇਤ ਵਿਭਾਗ ਨੇ ਹੁਣ ਪੰਚਾਇਤਾਂ ਦੀ ਨਿਗਰਾਨੀ ਵਾਲੀਆਂ ਜੁਮਲਾ ਮੁਸ਼ਤਰਕਾਂ ਮਾਲਕਾਂ ਜ਼ਮੀਨਾਂ ਵਿੱਚੋਂ ਬੇਘਰਿਆਂ ਨੂੰ 5-5 ਮਰਲੇ ਦੇ ਪਲਾਟ ਦੇਣ ਦਾ ਫੈਸਲਾ ਵੀ ਲਿਆ ਗਿਆ। ਵਿਭਾਗ ਦੀ ਵਿੱਤੀ ਕਮਿਸ਼ਨਰ ਸੀਮਾ ਜੈਨ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ। ਜ਼ਿਲ੍ਹਿਆਂ ਦੇ ਵਧੀਕ ਡਿਪਟੀ ਕਮਿਸ਼ਨਰ ਨੂੰ ਅਜਿਹੇ ਪਲਾਟ ਦੇਣ ਦੇ ਅਧਿਕਾਰ ਦੇ ਦਿੱਤੇ ਨੇ। ਪੰਚਾਇਤ ਵਿਭਾਗ ਵੱਲੋਂ ਪਹਿਲਾਂ ਸਿਰਫ ਸ਼ਾਮਲਾਤ ਪਲਾਈਟਾਂ ਪੰਚਾਇਤਾਂ ਜ਼ਮੀਨਾਂ ਵਿੱਚੋਂ ਅਜਿਹੇ ਪਲਾਟ ਮੁਹੱਈਆ ਕਰਵਾਏ ਜਾਂਦੇ ਸਨ। ਜ਼ਿਆਦਾਤਰ ਪਿੰਡਾਂ ਦੇ ਵਿੱਚ ਪੰਚਾਇਤਾਂ ਸ਼ਾਮਲਾਤ ਜ਼ਮੀਨਾਂ ਦੀ ਥਾਂ ਮੁਸ਼ਤਰਕਾ ਮਾਲਕਾਂ ਪੰਚਾਇਤਾਂ ਜ਼ਮੀਨਾਂ ਹਨ ਅਤੇ ਮਾਲ ਵਿਭਾਗ ਰਿਕਾਰਡ ਦੇ ਵਿੱਚ ਇਹ ਜ਼ਮੀਨਾਂ ਮਾਲਕਾਂ ਦੇ ਨਾਮ ਨੇ। ਇਹ ਜ਼ਮੀਨਾਂ ਦੀ ਨਿਗਰਾਨੀ ਪੰਚਾਇਤਾਂ ਕਰ ਰਹੀਆਂ ਨੇ। ਸੂਬੇ ਦੇ ਵਿੱਚ 2006 ਪਹਿਲਾਂ ਸਭ ਤੋਂ ਵੱਡੇ ਪੱਧਰ 'ਤੇ ਅਜਿਹੀਆਂ ਪੰਚਾਇਤੀ ਜ਼ਮੀਨਾਂ ਕਿਸਾਨਾਂ ਅਤੇ ਮਾਲਕਾਂ ਨੇ ਆਪਸ ਵਿੱਚ ਵੰਡ ਲਈਆਂ ਸੀ। ਇਸ ਮਗਰੋਂ ਪੰਚਾਇਤੀ ਰਾਜ ਐਕਟ ਵਿੱਚ ਸੋਧ ਕਰਕੇ ਜ਼ਮੀਨਾਂ ਦੀ ਵੰਡ ਉੱਤੇ ਮੁਕੰਮਲ ਰੋਕ ਲਗਾ ਦਿੱਤੀ ਸੀ। ਅਗਲੀ ਖਬਰ, ਭਾਰਤ ਦੇ ਵਿੱਚ ਕੋਰੋਨਾ ਪੀੜਤਾਂ ਦੀ ਗਿਣਤੀ 2,07,615 ਤੱਕ ਪਹੁੰਚੀ। ਤਾਂ ਦੋਸਤੋ, ਦੇਸ਼ ਦੇ ਵਿੱਚ ਬੀਤੇ 24 ਘੰਟਿਆਂ ਦੇ ਦੌਰਾਨ ਕੋਰੋਨਾ ਪੀੜਤਾਂ ਦੇ ਸਭ ਤੋਂ ਵੱਧ 8,909 ਨਵੇਂ ਮਾਮਲੇ ਸਾਹਮਣੇ ਆਏ ਨੇ, ਜਿਸ ਨਾਲ ਕੁੱਲ ਮਰੀਜ਼ਾਂ ਦੀ ਗਿਣਤੀ 2,07,615 ਤੱਕ ਪਹੁੰਚ ਗਈ ਹੈ। ਉੱਥੇ ਹੀ 217 ਲੋਕਾਂ ਦੀ ਮੌਤ ਵੀ ਹੋਈ ਹੈ। ਮ੍ਰਿਤਕਾਂ ਦੀ ਗਿਣਤੀ ਹੁਣ ਤੱਕ 5,815 ਤੱਕ ਪਹੁੰਚ ਗਈ ਹੈ। ਸਿਹਤ ਮੰਤਰਾਲੇ ਦੇ ਅੰਕੜਿਆਂ ਦੇ ਅਨੁਸਾਰ 1,01,497 ਲੋਕ ਜੇਰੇ ਇਲਾਜ ਹਨ ਅਤੇ ਹੁਣ ਤੱਕ 1,302 ਵਿਅਕਤੀ ਸਿਹਤਯਾਬ ਵੀ ਹੋਏ ਨੇ। ਮੰਤਰਾਲੇ ਦੇ ਅਧਿਕਾਰੀਆਂ ਨੇ ਦੱਸਿਆ ਕਿ ਹੁਣ ਤੱਕ 48.31% ਮਰੀਜ਼ ਠੀਕ ਵੀ ਹੋ ਚੁੱਕੇ ਨੇ। ਅਗਲੀ ਖਬਰ, ਦੁਕਾਨਾਂ ਖੋਲ੍ਹਣ ਅਤੇ ਕਰਫਿਊ ਦਾ ਸਮਾਂ ਵੀ ਬਦਲਿਆ। ਤਾਂ ਦੋਸਤੋ, ਪੰਜਾਬ ਸਰਕਾਰ ਨੇ ਰਾਜ ਦੇ ਵਿੱਚ ਹੁਣ ਦੁਕਾਨਾਂ ਖੋਲ੍ਹਣ ਅਤੇ ਕਰਫਿਊ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ।
ਦੁਕਾਨਾਂ ਖੋਲ੍ਹਣ ਦਾ ਸਮਾਂ ਵਧਾ ਦਿੱਤਾ ਗਿਆ ਅਤੇ ਕੇਂਦਰੀ ਨਿਯਮਾਂ ਦੇ ਅਨੁਸਾਰ ਕਰਫਿਊ ਦਾ ਸਮਾਂ ਤਬਦੀਲ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀਆਂ ਸਨਅਤਾਂ ਨੂੰ ਚਲਾਉਣ ਦੇ ਤੋਂ ਪਹਿਲਾਂ ਦੀ ਤਰ੍ਹਾਂ ਛੋਟ ਜਾਰੀ ਰਹੇਗੀ ਅਤੇ ਹੁਣ ਰਿਹਾਇਸ਼ੀ ਖੇਤਰਾਂ ਵਾਲੇ ਉਦਯੋਗ ਵੀ ਖੁੱਲ੍ਹ ਜਾਣਗੇ। ਪੰਜਾਬ ਦੇ ਵਿੱਚ ਸ਼ੋਪਿੰਗ ਮਾਲ ਅਤੇ ਹੋਟਲ ਅਤੇ ਧਾਰਮਿਕ ਸਥਾਨ 7 ਜੂਨ ਤੱਕ ਬੰਦ ਰੱਖਣ ਦਾ ਫੈਸਲਾ ਵੀ ਕੀਤਾ ਗਿਆ ਅਤੇ ਦੂਜੇ ਪਾਸੇ ਸਰਕਾਰ ਨੇ ਦੁਕਾਨਾਂ ਖੋਲ੍ਹਣ ਦਾ ਸਮਾਂ ਸਵੇਰੇ 7 ਵਜੇ ਤੋਂ ਸ਼ਾਮ ਦੇ 7 ਵਜੇ ਤੱਕ ਕਰ ਦਿੱਤਾ ਗਿਆ, ਜਦਕਿ ਸ਼ਰਾਬ ਦੇ ਠੇਕੇ ਹੁਣ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਖੁੱਲ੍ਹੇ ਰਹਿਣਗੇ ਅਤੇ ਇਸ ਤਰ੍ਹਾਂ ਹੁਣ ਕਰਫਿਊ ਦਾ ਸਮਾਂ ਰਾਤ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਜਾਰੀ ਰਹੇਗਾ। ਅਗਲੀ ਖਬਰ, ਮੁੰਬਈ ਦੇ ਵਿੱਚ 129 ਵਰ੍ਹਿਆਂ ਬਾਅਦ ਚੱਕਰਵਰਤੀ ਤੂਫਾਨ ਦੀ ਦਿੱਤੀ ਦਸਤਕ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਮਹਾਰਾਸ਼ਟਰ ਦੇ ਮੁੰਬਈ ਦੇ ਵਿੱਚ ਆਲੀਬਾਗ ਵਿੱਚ ਤੇਜ਼ ਹਵਾਵਾਂ ਨੇ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਰਤਨਾਗਿਰੀ ਦੇ ਵਿੱਚ ਇੱਕ ਬੈਂਕ ਇਮਾਰਤ ਦੀ ਵੱਡੀ ਛੱਤ ਉੱਡ ਗਈ ਹੈ, ਜਦੋਂ ਕਿ ਕਈ ਥਾਵਾਂ 'ਤੇ ਦਰਖਤ ਡਿੱਗਣ ਦੇ ਨਾਲ ਜਾਨੀ ਅਤੇ ਮਾਲੀ ਨੁਕਸਾਨ ਦੀ ਵੀ ਖਬਰ ਸੁਣਨ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਮੁੰਬਈ ਦੇ ਵਿੱਚ ਕਰੀਬ 129 ਵਰ੍ਹਿਆਂ ਬਾਅਦ ਚੱਕਰਵਰਤੀ ਤੂਫਾਨ ਨੇ ਦਸਤਕ ਦਿੱਤੀ ਹੈ। ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਵੀ ਪੈ ਰਹੀ ਹੈ, ਇਸ ਦੇ ਨਾਲ ਹੀ ਸਮੁੰਦਰ ਵਿੱਚ ਤੇਜ਼ ਲਹਿਰਾਂ ਉੱਠ ਰਹੀਆਂ ਨੇ। ਤੂਫਾਨ ਕਾਰਨ ਕਈ ਉਡਾਨਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਅਗਲੀ ਖਬਰ, ਕੋਟਕ ਮਹਿੰਦਰਾ ਬੈਂਕ ਦੇ ਉਦੇ ਕੋਟਕ ਨੇ 6,944 ਕਰੋੜ ਰੁਪਏ 'ਚ ਵੇਚੀ ਬੈਂਕ ਦੀ ਹਿੱਸੇਦਾਰੀ। ਤਾਂ ਦੋਸਤੋ, ਦੇਸ਼ ਦੇ ਨਿੱਜੀ ਖੇਤਰ ਦੇ ਦਿੱਗਜ ਬੈਂਕਰ ਉਦੇ ਕੋਟਕ ਨੇ ਕੋਟਕ ਮਹਿੰਦਰਾ ਬੈਂਕ ਵਿੱਚ ਪ੍ਰਮੋਟਰ ਸਮੂਹ ਦੀ 2.83% ਹਿੱਸੇਦਾਰੀ ਨੂੰ 6,944 ਕਰੋੜ ਰੁਪਏ ਦੇ ਵਿੱਚ ਵੇਚ ਦਿੱਤਾ। ਸ਼ੇਅਰ ਦੀ ਇਹ ਵਿਕਰੀ ਖੁੱਲ੍ਹੇ ਬਾਜ਼ਾਰ ਸੌਦਿਆਂ ਵਿੱਚ ਕੀਤੀ ਗਈ। ਇਸ ਵਿਕਰੀ ਤੋਂ ਬਾਅਦ ਉਦੇ ਕੋਟਕ ਦੇ ਪ੍ਰਮੋਟਰ ਸਮੂਹ ਦੀ ਨਿੱਜੀ ਖੇਤਰ ਦੇ ਕੋਟਕ ਮਹਿੰਦਰਾ ਬੈਂਕ ਦੇ ਵਿੱਚ ਹਿੱਸੇਦਾਰੀ 26.10% ਰਹਿ ਗਈ ਹੈ। ਇਹ ਰਿਜ਼ਰਵ ਬੈਂਕ ਦੇ ਨਿਰਧਾਰਿਤ ਮਾਪਦੰਡਾਂ ਅਨੁਸਾਰ ਹੋਵੇਗਾ। ਰਿਜ਼ਰਵ ਬੈਂਕ ਨੇ ਉਦੇ ਕੋਟਕ ਨੂੰ ਬੈਂਕ ਵਿੱਚ ਆਪਣੀ ਹਿੱਸੇਦਾਰੀ ਘਟਾ ਕੇ 26% ਕਰਨ ਦੇ ਆਦੇਸ਼ ਦਿੱਤੇ ਸਨ। ਅਗਲੀ ਖਬਰ, ਪੰਜਾਬ ਭਰ ਵਿੱਚ 5 ਜੂਨ ਤੱਕ ਖੁਸ਼ਨਮਾ ਰਹੇਗਾ ਮੌਸਮ, ਮੀਂਹ ਦੀ ਰਹੇਗੀ ਸੰਭਾਵਨਾ, ਪਾਰਾ ਵੀ 5 ਤੋਂ ਲੈ ਕੇ 6 ਡਿਗਰੀ ਤੱਕ ਡਿੱਗੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਵਿੱਚ 5 ਜੂਨ ਤੱਕ ਮੌਸਮ ਖੁਸ਼ਨਮਾ ਰਹੇਗਾ। ਕਈ ਥਾਂ 'ਤੇ ਮੀਂਹ ਪੈਣ ਦੀ ਵੀ ਸੰਭਾਵਨਾ ਦੱਸੀ ਗਈ ਹੈ ਅਤੇ ਦੂਜੇ ਪਾਸੇ ਪਾਰਾ 5 ਤੋਂ ਲੈ ਕੇ 6 ਡਿਗਰੀ ਥੱਲੇ ਆਉਣ ਦੀ ਭਵਿੱਖਬਾਣੀ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੇ ਮੁਖੀ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਕਿ ਮੌਸਮ ਵਿੱਚ ਲਗਾਤਾਰ ਤਬਦੀਲੀ ਆ ਰਹੀ ਹੈ ਅਤੇ ਪੱਛਮੀ ਚੱਕਰਵਾਤ ਕਰਕੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਹਲਕਾ ਅਤੇ ਦਰਮਿਆਨੇ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਹੈ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨ ਤੋਂ ਇਹ ਮੌਸਮ ਵਿੱਚ ਤਬਦੀਲ ਸ਼ੁਰੂ ਹੋਈ ਹੈ ਅਤੇ ਆਉਂਦੀ 5 ਜੂਨ ਤੱਕ ਇਸ ਤਰ੍ਹਾਂ ਹੀ ਜਾਰੀ ਰਹੇਗੀ। ਤਾਂ ਦੋਸਤੋ, ਇਹ ਸੀ ਅੱਜ ਸਵੇਰ ਦੀਆਂ ਮੁੱਖ ਖਬਰਾਂ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਬਣੇ ਘੰਟੀ ਨੂੰ ਵੀ ਦਬਾ ਦਿਓ, ਜਿਸ ਨਾਲ ਤੁਹਾਨੂੰ ਇਸੇ ਤਰ੍ਹਾਂ ਦੀਆਂ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।